ਸਤਿ ਸ਼੍ਰੀ ਅਕਾਲ ਜੀ, ਕਲੀਅਰ ਕਲੋਥ ਹਾਊਸ ਚੈਨਲ ਦੇਖਦੇ ਸਾਰੇ ਭੈਣ ਭਰਾਵਾਂ ਦਾ ਤੁਹਾਡੇ ਆਪਣੇ ਹੀ ਚੈਨਲ ਕਲੀਅਰ ਕਲੋਥ ਹਾਊਸ ਪਟਿਆਲਾ 'ਤੇ ਬਹੁਤ ਬਹੁਤ ਸਵਾਗਤ ਹੈ ਜੀ। ਵੀਡੀਓਜ਼ ਨੂੰ ਦੇਖਣ ਵਾਸਤੇ ਤੁਹਾਨੂੰ ਚੈਨਲ ਸਬਸਕ੍ਰਾਈਬ ਕਰਨਾ ਪਊਗਾ ਅਤੇ ਉਹ ਜ਼ਰੂਰ ਕਰ ਲੈਣਾ, ਅਤੇ ਉਸ ਤੋਂ ਬਾਅਦ ਸੂਟ ਘਰੇ ਮੰਗਵਾਉਣ ਵਾਸਤੇ ਇੱਕ ਨੰਬਰ ਚਾਹੀਦਾ ਹੋਊਗਾ, ਉਹ ਆਹ ਵਾਲਾ ਨੰਬਰ ਹੈ। ਕੈਸ਼ ਔਨ ਡਿਲੀਵਰੀ ਨੂੰ ਛੱਡ ਕੇ ਕਿਸੇ ਮੈਥਡ ਦੇ ਨਾਲ ਪੇਮੈਂਟ ਕਰ ਦਿਓ, ਐਡਰੈਸ ਭੇਜ ਦਿਓ ਜਿੱਥੋਂ ਦਾ ਮਰਜ਼ੀ, ਚਾਹੇ ਪਿੰਡ ਦਾ ਚਾਹੇ ਸ਼ਹਿਰ ਦਾ, ਸੂਟ ਤੁਹਾਡੇ ਘਰੇ ਫ੍ਰੀ ਸ਼ਿਪਿੰਗ ਨਾਲ ਆਊਗਾ, ਕੋਈ ਐਕਸਟਰਾ ਚਾਰਜ ਤੁਸੀਂ ਸਾਨੂੰ ਨਹੀਂ ਦੇਣੀ। ਜਿਹੜਾ ਵੀਡੀਓ 'ਚ ਅਸੀਂ ਪ੍ਰਾਈਸ ਦੱਸਾਂਗੇ ਉਹੀ ਸਾਡਾ ਫਾਈਨਲ ਪ੍ਰਾਈਸ ਹੁੰਦਾ ਹੈ, ਠੀਕ ਹੈ। ਪੂਰੇ ਇੰਡੀਆ 'ਚ ਜਿੱਥੇ ਮਰਜ਼ੀ ਸੂਟ ਮੰਗਾ ਲਿਓ, ਅਤੇ ਜੇ ਤੁਸੀਂ ਸ਼ੋਪ 'ਤੇ ਆਉਣਾ ਤਾਂ ਫਿਰ ਐਡਰੈਸ ਨੋਟ ਕਰ ਲਓ, ਕਲੀਅਰ ਕਲੋਥ ਹਾਊਸ, ਜੌੜੀਆਂ ਸੜਕਾਂ, ਨੇੜੇ ਢਿੱਲੋਂ ਫਨਵਰਡ, ਚੀਕੇ ਵਾਲਾ ਮੋੜ, ਪਟਿਆਲਾ। ਗੂਗਲ 'ਤੇ ਸਰਚ ਮਾਰਿਓ, ਸਾਡੀ ਲੋਕੇਸ਼ਨ ਨਿਕਲ ਆਊਗੀ। ਪਰ ਸੰਡੇ ਆਫ ਰੱਖਦੇ ਹਾਂ ਅਤੇ ਟਾਈਮ ਰੱਖਦੇ ਹਾਂ 10 ਤੋਂ 5, ਜਦ ਵੀ ਆਉਣਾ ਇੱਕ ਫੋਨ ਮਸਟ ਹੈ, ਉਹ ਨਹੀਂ ਭੁੱਲਣਾ, ਉਹ ਜ਼ਰੂਰ ਕਰ ਲੈਣਾ, ਕਿਉਂਕਿ ਕਈ ਵਾਰੀ ਕੰਮ ਧੰਦੇ ਕਰਕੇ ਅਸੀਂ ਟਾਈਮ 'ਚ ਹੇਰ ਫੇਰ ਕਰ ਲੈਂਦੇ ਹਾਂ, ਇਸ ਕਰਕੇ ਉਹ ਤਾਂ ਨਹੀਂ ਭੁੱਲਣਾ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਮੀਡੀਅਮ ਰੇਂਜ ਦੇ ਸੂਟਸ ਦੇਣੇ ਨੇ, ਠੀਕ ਹੈ। ਕੁਛ ਤਮੰਨਾ ਬ੍ਰਾਂਡ ਦੇ ਨੇ, ਜ਼ਿਆਦਾ ਤਮੰਨਾ ਬ੍ਰਾਂਡ ਦੇ ਨੇ, ਕੁਛ ਹੋਰ ਵੀ ਹੋਣਗੇ, ਮੈਂ ਤੁਹਾਨੂੰ ਸ਼ੁਰੂ ਕਰਦੇ ਹਾਂ ਆਪਾਂ ਜੀ, ਫਿਰ ਟਾਈਮ ਵੇਸਟ ਕੀਤੇ ਬਿਨਾਂ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਤੋਂ ਬਿਨਾਂ ਫਿਰ ਤੁਸੀਂ ਮਤਲਬ ਇੱਕ ਵਾਰੀ ਵੀਡੀਓ ਦੇਖ ਲੈਣੀ ਹੋ ਅਤੇ ਦੂਜੀ ਵਾਰ ਤੁਹਾਨੂੰ ਫਿਰ ਲੱਭਦੀ ਨਹੀਂ, ਠੀਕ ਹੈ। ਬਹੁਤ ਵਾਰੀ ਐਂ ਕਹਿੰਦੀਆਂ ਭੈਣਾਂ ਵੀ ਅਸੀਂ ਵੀਡੀਓ ਦੇਖੀ ਸੀ, ਹੁਣ ਸਾਨੂੰ ਲੱਭ ਨਹੀਂ ਰਹੀ। ਲਓ ਜੀ, ਤਮੰਨਾ ਬ੍ਰਾਂਡ ਦਾ ਸੂਟ ਹੈ, ਬਹੁਤ ਸੋਹਣੀ ਪ੍ਰਿੰਟਿੰਗ, ਬਹੁਤ ਹੀ ਰਿਚ ਜੀ ਇਹਦੀ, ਇਹਦੇ ਉੱਤੇ ਹੋਈ ਵੀ ਹੈ ਆਪਣਾ ਪ੍ਰਿੰਟਿੰਗ, ਅਤੇ ਕੱਪੜਾ ਬਹੁਤ ਸੋਫਟ ਵਿਦਆਊਟ ਲਾਈਨਿੰਗ ਬਣੂਗਾ, ਕੋਈ ਸੀ ਥਰੂ ਨਹੀਂ, ਜ਼ੀਰੋ ਸੀ ਥਰੂ। ਅਤੇ ਇਹਦੇ ਵਿੱਚ ਨਾ ਕਾਟਨ ਦੇ ਵਿੱਚ ਮਸਲੀਨ ਮਿਕਸ ਕੀਤੀ ਵੀ ਹੈ, ਕਾਟਨ ਮਸਲੀਨ ਹੈ, ਬਹੁਤ ਸੋਫਟ ਫੈਬਰਿਕ ਹੁੰਦਾ। ਅਤੇ ਆਹ ਉਹਦੇ ਉੱਤੇ ਗ੍ਰੇ ਜੇ ਕਲਰ ਦੀਆਂ ਹੀ 2 ਪੈਨਲ ਦਿੱਤੇ ਲੇਸ ਦੇ ਨਾਲ, ਅਤੇ ਫਿਰ 2 ਨੀਚੇ ਘੇਰਾ ਬਣਾ ਕੇ ਦਿੱਤਾ ਤੁਹਾਨੂੰ, ਠੀਕ ਹੈ, ਬਹੁਤ ਪਿਆਰਾ। ਅਤੇ ਫਿਰ ਇਹਦਾ ਬੋਟਮ ਵਰਕ ਦੇਖੋ, ਆਹ ਤੁਹਾਨੂੰ ਬੋਟਮ ਵਰਕ ਮਿਲੂਗਾ, ਬਹੁਤ ਸੋਹਣਾ। ਅਤੇ ਨਾਲ ਬੋਟਮ ਦੇ ਉੱਤੇ ਪ੍ਰਿੰਟ ਸੇਮ ਦਾ ਹੀ ਪ੍ਰਿੰਟ ਹੈ, ਠੀਕ ਹੈ, ਸਿੰਗਲ ਕਲਰ ਦੇ ਵਿੱਚ। ਅਤੇ ਬੋਟਮ ਮਿਲੂਗੀ ਤੁਹਾਨੂੰ 270 ਪਲੱਸ ਹੋਊਗੀ, 280 ਦੇ ਆਸ ਪਾਸ ਹੈ, ਹਾਂ 270-280, ਠੀਕ ਹੈ ਜੀ। ਅਤੇ ਫੈਬਰਿਕ ਬਹੁਤ ਸੋਹਣਾ ਹੈ, ਪੂਰਾ ਵਧੀਆ ਗੁੱਡ ਐਨ ਮਖਮਲੀ। ਅਤੇ ਨਾਲ ਤੁਹਾਨੂੰ ਇਹਦਾ ਮੈਂ ਦੁਪੱਟਾ ਦਿਖਾਉਣੀ ਹੈ, ਉਨੀ ਦੇਰ 'ਚ ਤੁਸੀਂ ਫੋਟੋ ਦੇਖ ਲਓ, ਐਂ ਬਣੂਗਾ ਤੁਹਾਡਾ ਸੂਟ, ਠੀਕ ਹੈ। ਅਤੇ ਪਿਓਰ ਦਾ ਦੁਪੱਟਾ ਮਿਲੂਗਾ ਨਾਲ, ਠੀਕ ਹੈ, ਲਓ ਜੀ ਪਿਓਰ ਸ਼ਿਫੋਨ ਦਾ ਦੁਪੱਟਾ। ਅਤੇ ਪ੍ਰਿੰਟਿੰਗ ਦੇਖੋ, 2.25 ਮੀਟਰ ਹੋਊਗਾ, ਲਓ ਜੀ ਦੇਖੋ ਪ੍ਰਿੰਟਿੰਗ, ਖੁੱਲ੍ਹਾ ਡੁੱਲਾ ਦੁਪੱਟਾ ਹੁੰਦਾ ਵਧੀਆ। ਅਤੇ ਆਹ ਨਾਲ ਤੁਹਾਨੂੰ ਖੂਬਸੂਰਤ ਪ੍ਰਿੰਟਿੰਗ ਮਿਲ ਰਹੀ ਹੈ, ਅਤੇ ਕਲਰ ਤੁਸੀਂ ਨੋਟ ਕਰ ਲਿਆ, ਅਤੇ ਪ੍ਰਾਈਸ ਮਿਲ ਰਿਹਾ ਤੁਹਾਨੂੰ ਇਹ ਸੂਟ ਦਾ 1450, ਸਿਰਫ 1450, ਠੀਕ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣੂਗਾ, 1450 ਸੂਟ ਤੁਹਾਡੇ ਘਰ ਤੱਕ ਆ ਜੂਗਾ। ਲਓ ਜੀ ਇਹਦੇ ਤੁਹਾਨੂੰ ਮੈਂ ਕਲਰ ਦਿਖਾ ਦਿੰਦੀ ਹਾਂ ਫਟਾਫਟ। ਅਗਲਾ ਹੈਗਾ ਜੀ ਗ੍ਰੀਨ, ਠੀਕ ਹੈ। ਇਹਦੀ ਜਿਹੜੀ ਮੈਨੂੰ ਬਿਊਟੀ ਲੱਗਦੀ ਹੈ ਨਾ ਸੂਟ ਦੀ, ਚਲੋ ਬਾਕੀ ਤਾਂ ਜਿਹੜਾ ਹੈ ਪ੍ਰਿੰਟਿੰਗ, ਇਹਦੀ ਪ੍ਰਿੰਟਿੰਗ ਅਤੇ ਜਿਹੜੀ ਇਹਦੇ ਉੱਤੇ ਲੇਸ ਨਾ ਸੇਮ ਬੈਕਗਰਾਊਂਡ ਦੀ ਲੱਗੀ ਹੈ, ਉਹ ਮੈਨੂੰ ਬਹੁਤ ਸੋਹਣੀ ਲੱਗਦੀ ਵਾਈਟ ਨਾਲੋਂ, ਮਤਲਬ ਸੇਮ ਜੀ ਚੱਕੀ ਹੋਈ ਹੈ। ਤਾਂ ਤੁਸੀਂ ਜ਼ਿਆਦਾ ਏਜ ਗਰੁੱਪ ਕਵਰ ਹੋ ਜਾਂਦਾ, ਕੋਈ ਵੀ ਏਜ ਗਰੁੱਪ ਹੈ ਤੁਹਾਡਾ, ਤੁਸੀਂ ਉਹਨੂੰ ਵੇਅਰ ਕਰ ਸਕਦੇ ਹੋ। ਅਤੇ ਆਹ ਤੁਹਾਨੂੰ ਮਿਲੂਗਾ ਇਹਦਾ ਬੋਟਮ ਵਰਕ, ਠੀਕ ਹੈ, ਇੱਥੇ ਬੋਟਮ ਵੀ ਪ੍ਰਿੰਟਡ, ਅਤੇ ਨਾਲ ਤੁਹਾਨੂੰ ਇਹ ਦੁਪੱਟਾ, ਠੀਕ ਹੈ, ਗ੍ਰੇ ਜਿਹਾ ਕਲਰ ਹੈ, ਬੋਟਮ ਤੋਂ ਤੁਹਾਨੂੰ ਹੋਰ ਜ਼ਿਆਦਾ ਕਲੀਅਰ ਹੋ ਜਾਊਗਾ ਕਲਰ, ਲਓ ਜੀ ਆਹ ਕਲਰ ਆਊਗਾ, ਠੀਕ ਹੈ। ਅਤੇ ਪ੍ਰਾਈਸ ਤੁਹਾਨੂੰ ਮਿਲ ਰਿਹਾ 1450, ਮਿੰਟੋ ਮਿੰਟੀ ਖਰੀਦਣ ਵਾਲੀਆਂ ਚੀਜ਼ਾਂ ਨੇ ਇਹ, ਜ਼ਿਆਦਾ ਸੋਚਣ ਦੀ ਵੀ ਲੋੜ ਨਹੀਂ, ਇੰਨੀ ਸੋਹਣੀ ਚੀਜ਼ ਹੈ, ਠੀਕ ਹੈ ਜੀ। ਆਪਾਂ ਕਿਸੇ ਨੂੰ ਦੇਣਾ ਤਾਂ ਵੀ ਰੇਂਜ 'ਚ ਆ ਜਾਂਦਾ, ਆਪਦੇ ਲਈ ਵੀ ਸੋਹਣਾ ਹੋਇਆ ਨਾ, ਤੁਸੀਂ ਮਖਮਲੀ ਫੈਬਰਿਕ ਆਊਗਾ ਤੁਹਾਡੇ, ਮਸਲੀਨ ਮਿਕਸ ਕੀਤੀ ਹੋਈ ਕਾਟਨ ਦੇ ਵਿੱਚ, ਬਹੁਤ ਸੋਹਣਾ, ਠੀਕ ਹੈ। ਅਤੇ ਲਓ ਜੀ ਆਹ ਤੁਹਾਨੂੰ ਮਿਲ ਰਿਹਾ ਅਗਲਾ ਕਲਰ, ਲਓ ਇਹ ਕਲਰ ਆਊਗਾ, ਪ੍ਰਿੰਟਿੰਗ ਦੀ ਬਹੁਤ ਪਿਆਰੀ ਹੈ, ਅਤੇ ਕਲਰ ਆ ਨੋਟ ਕਰ ਲਓ ਤੁਸੀਂ, ਠੀਕ ਹੈ, ਫੌਜੀ ਗ੍ਰੀਨ ਜਿਹਾ ਹੁੰਦਾ ਜਿਹੜਾ, ਉਸ ਟਾਈਪ ਜੇ ਦਾ ਕਲਰ ਹੈ। ਅਤੇ ਨਾਲ ਇਹ ਦੁਪੱਟਾ, ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ 1450, ਠੀਕ ਹੈ, ਪੜ੍ਹਿਆ ਲਿਖਿਆ ਜਿਹਾ ਸੂਟ ਹੈ, ਡਿਜ਼ਾਈਨਰ ਜਿਹਾ, ਲੋਨ ਕਾਟਨ ਦੇ ਸੂਟ ਦੇਵਾਂਗੇ,
ਠੀਕ ਹੈ, ਬਕਾਇਦਾ ਕੰਪਨੀ ਵੱਲੋਂ ਲਿਖਿਆ ਹੋਊਗਾ 100% ਪਿਓਰ ਲੋਨ ਕਾਟਨ, ਠੀਕ ਹੈ ਜੀ। ਅਤੇ ਇਹ ਤੁਹਾਨੂੰ ਮਿਲੂਗਾ ਜੀ, ਇਹਦੇ ਉੱਤੇ ਡਿਜ਼ਾਇਨ ਪ੍ਰੋਪਰ ਇਹ ਗਲੇ ਦੇ ਉੱਤੇ ਹੈ, ਫਿਰ ਦੋ ਪੈਨਲ ਵਰਕ ਵਾਲੇ, ਫਿਰ ਤਿੰਨ ਦੋ ਫੁੱਲ, ਠੀਕ ਹੈ, ਪ੍ਰੋਪਰ ਬਣਿਆ ਹੋਇਆ ਘੇਰਾ ਅਤੇ ਉਹਦੇ ਸੋਰੀ ਪੈਨਲ ਬਣਾ ਕੇ ਪੂਰਾ ਡੱਬਾ ਜਿਹਾ ਬਣਾ ਕੇ ਵਿੱਚ ਉਹਦੇ ਦੋ ਫੁੱਲ ਬਣਾਏ ਹੈ, ਫਿਰ ਘੇਰੇ ਦੇ ਉੱਤੇ ਵੀ ਹੈ, ਠੀਕ ਹੈ। ਅਤੇ ਰਨਿੰਗ ਦੇ ਵਿੱਚ ਹੋਊਗਾ 5 ਮੀਟਰ ਵਿਦਆਊਟ ਲਾਈਨਿੰਗ ਸੂਟ ਬਣੂਗਾ, ਬਿਲਕੁਲ ਸੀ ਥਰੂ ਨਹੀਂ ਕੁਛ ਨਹੀਂ, ਆਰਾਮ ਨਾਲ ਲਾਈਟ 100% ਕਾਟਨ ਹੈ, ਜਿਵੇਂ ਮਰਜ਼ੀ ਤੁਸੀਂ ਇਹਨੂੰ ਵੀਅਰ ਕਰਿਓ, ਲੋਨ ਕਾਟਨ ਹੈ, ਕਈ ਤੱਕ ਇਹ 'ਤੇ ਵਰਕ ਹੈ, ਠੀਕ ਹੈ। ਅਤੇ ਲਓ ਜੀ, ਇਹ ਤੁਹਾਨੂੰ ਫਿਰੋਜ਼ੀ ਕਲਰ ਦੇ ਵਿੱਚ ਖੂਬਸੂਰਤ ਸੂਟ ਮਿਲਣਾ, ਅਤੇ ਨਾਲ ਪਿਓਰ ਦਾ ਦੁਪੱਟਾ, ਦੁਪੱਟੇ ਇਹਨਾਂ ਦੇ ਨਾਲ ਪਿਓਰ ਦੇ ਨੇ, ਅਤੇ 2.5 ਮੀਟਰ ਹੈ, ਠੀਕ ਹੈ ਜੀ। ਹਾਲੋ ਪਹਿਲਾਂ ਤੁਹਾਨੂੰ ਮੈਂ ਐਵੇਂ ਦਿਖਾ ਦਿੰਦੀ ਹਾਂ, ਸੇਮ ਪ੍ਰਿੰਟ ਜਿਹੜਾ ਸੂਟ ਦੇ ਵਿੱਚ ਹੈ ਉਹੀ ਦੁਪੱਟੇ 'ਤੇ ਬਣਿਆ ਹੋਇਆ ਹੋਣੀ, ਠੀਕ ਹੈ। ਅਤੇ ਲਾਈਟ ਵੇਟ ਦੁਪੱਟਾ ਪਰ ਹੈ 2.5 ਮੀਟਰ, ਨੋਟ ਕਰ ਲੈਣੇ, ਠੀਕ ਹੈ ਜੀ। ਵੈਸੇ ਵਰਬੁਲ ਖੁੱਲ੍ਹੇ ਹੈ, ਗੁੱਡ ਸੂਟ ਬਿਲਕੁਲ। ਅਤੇ ਪ੍ਰਾਈਸ ਇੰਨੇ ਸੋਹਣੇ ਵਰਕ ਵਾਲੇ ਸੂਟ ਦਾ ਅਤੇ ਪਿਓਰ ਦੇ ਦੁਪੱਟੇ ਦੇ ਨਾਲ 1550, ਸਿਰਫ 1550 ਰੁਪਏ, 1550 ਦੇ ਵਿੱਚ ਸੂਟ ਤੁਹਾਡੇ ਘਰ। ਲਓ ਜੀ, ਇਹਨਾਂ ਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦੇ ਫਟਾਫਟ ਆਪਾਂ, ਇਹ ਆ ਗਿਆ, ਤੁਸੀਂ ਵਰਕ ਦੇਖੋ ਕਿੰਨਾ ਹੋਇਆ ਹੋਇਆ ਪ੍ਰੋਪਰ, ਪੂਰਾ ਇੱਕ ਇੱਕ ਹੋਰ ਖੋਲ੍ਹ ਦਿੰਦੇ ਹਾਂ, ਚੰਗੀ ਤਰ੍ਹਾਂ ਪਤਾ ਲੱਗ ਜਾਂਦਾ ਉਠਾ ਦਾ, ਠੀਕ ਹੈ। ਉਸੇ ਦਾ ਹੀ ਕਲਰ ਹੈ ਇਹ, ਲਓ ਜੀ ਸੇਮ ਦਾ ਦੇਖੋ, ਪੂਰੇ ਦੋ ਵੱਡੇ ਪੈਨਲ, ਠੀਕ ਹੈ। ਅਤੇ ਨਾਲ ਇਹ ਤੁਹਾਨੂੰ ਮਿਲ ਰਿਹਾ ਆਪਣਾ ਫਲਾਰ ਵਰਕ ਵਾਲਾ ਸਾਰਾ, ਠੀਕ ਹੈ। ਫਿਰ ਘੇਰੇ 'ਤੇ ਵੀ ਵਰਕ ਹੈ, ਅਤੇ ਫੈਬਰਿਕ ਏ ਕਲਾਸ ਆਉਣਾ ਤੁਹਾਡੇ ਕੋਲ, ਅਤੇ ਨਾਲ ਪਿਓਰ ਦਾ ਦੁਪੱਟਾ। ਪ੍ਰਾਈਸ 1550 ਰੁਪਏ। ਅਗਲੇ ਦੇ ਅਗਲਾ ਸੇਮ ਦੇ ਵਿੱਚ ਡਿਜ਼ਾਈਨ ਹੈ, ਕਲਰ ਹੈ, ਸੋਰੀ ਨੋਟ ਕਰ ਲਓ ਕਲਰ, ਠੀਕ ਹੈ, ਗਰੇਜ ਹੈ, ਸਟੀਲ ਗਰੇਜ ਹੈ ਟਾਈਪ ਕਲਰ ਹੈ, ਅਤੇ ਆਹ ਉਠਾ ਆਉਣੇ, ਠੀਕ ਹੈ ਜੀ। ਲੇਸਿਸ ਤੁਹਾਡੀ ਮਰਜ਼ੀ ਹੈ, ਤੁਸੀਂ ਰੱਖਣੀ ਹੈ, ਲਾਉਣੀ ਹੈ, ਉਹ ਤੁਸੀਂ ਕੋਈ ਐਂ ਨਹੀਂ ਕਿ ਇਨਸਰਟ ਕੀਤੀਆਂ, ਤੁਸੀਂ ਆਰਾਮ ਨਾਲ ਲਾ ਸਕਦੇ ਹੋ ਕਿਸੇ ਨੂੰ, ਆਪਣੀ ਆਪਣੀ ਚੋਇਸ ਹੈ ਸਾਰਿਆਂ ਦੀ, ਠੀਕ ਹੈ। ਲਓ ਜੀ, ਅਗਲਾ ਕਲਰ ਇਹਦੇ ਸੇਮ ਦੇ ਵਿੱਚ, ਸੇਮ ਪ੍ਰਿੰਟ ਹੈ ਫੁੱਲਾਂ ਜਿਹਾ ਵਾਲਾ, ਅਤੇ ਸੇਮ ਦੁਪੱਟਾ, ਪ੍ਰਾਈਸ ਮਿਲੂਗਾ ਸਿਰਫ 1550 ਰੁਪਏ। ਅਗਲੇ ਦਾ ਕਲਰ ਡਿਜ਼ਾਈਨ ਚੇਂਜ ਹੋ ਗਿਆ, ਅਤੇ ਵਰਕ ਸਟਾਈਲ ਵੀ ਚੇਂਜ ਹੋ ਗਿਆ, ਫੈਬਰਿਕ ਸੇਮ ਹੈ, ਠੀਕ ਹੈ। ਤੁਹਾਨੂੰ ਪ੍ਰੋਪਰ ਖੋਲ੍ਹ ਕੇ ਦਿਖਾ ਦਿੰਦੇ ਹਾਂ, 5 ਮੀਟਰ ਰਨਿੰਗ ਦੇ ਵਿੱਚ ਸੂਟ ਆਊਗਾ, ਪਿਓਰ ਲੋਨ ਕਾਟਨ ਦੇ ਵਿੱਚ, ਠੀਕ। ਅਤੇ ਪੂਰਾ ਸੋਲਿਡ ਫੈਬਰਿਕ ਹੈ, ਕੋਈ ਲਾਈਨਿੰਗ ਨਹੀਂ, ਕੋਈ ਸੀ ਥਰੂ ਨਹੀਂ, ਕੋਈ ਕੰਪਲੇਂਟ ਨਹੀਂ ਕਿਸੇ ਕਿਸਮ ਦੀ। ਅਤੇ ਲਓ ਜੀ, ਉਹਦੇ ਇੱਥੇ ਪੈਨਲ ਬਣੇ ਹੋਏ ਸੀ ਵਰਕ ਵਾਲੇ, ਅਤੇ ਇਹਦੇ ਫੁੱਲ ਹੀ ਵੱਡਾ ਸਾਰਾ ਕਰਕੇ ਪਾਤਾ ਉਹਨਾਂ ਨੇ, ਸਿੰਗਲ ਥਰੈਡ ਦਾ ਵਰਕ ਹੋਇਆ ਵਾ ਪੂਰੇ, ਅਤੇ ਨਾਲ ਘੇਰਾ, ਠੀਕ ਹੈ ਜੀ। ਅਤੇ ਇਹਦਾ ਜਿਹੜਾ ਪੈਨਲ ਆ ਉਹ ਸਿਰਫ ਲੇਸਿਸ ਦਾ ਗਲੇ ਦੇ ਉੱਤੇ ਵਰਕ ਹੋਇਆ ਵਿਆ, ਠੀਕ ਹੈ। ਅਤੇ ਇਹ ਤੁਹਾਨੂੰ ਜੀ ਮਿਲੂਗਾ, ਇਹਦਾ ਤੁਹਾਨੂੰ ਅਸੀਂ ਪੂਰਾ ਬਹੁਤਾ ਨਹੀਂ ਮਿਣ ਕੇ ਦੱਸ ਰਹੇ, ਕਿਉਂਕਿ ਜੇ ਇਸ ਤੋਂ ਛੋਟਾ ਸਾਈਜ਼ ਚਾਹੀਦਾ ਤਾਂ ਗਲੇ ਤੋਂ ਕੱਟਿਆ ਜਾਂਦਾ, ਅਤੇ ਜੇ ਵੱਡਾ ਚਾਹੀਦਾ ਤਾਂ ਜਿਵੇਂ ਇੱਥੇ ਲੇਸ ਲੱਗੀ, ਇਹੀ ਲੇਸ ਥੋੜ੍ਹਾ ਨੀਵੀਂ ਕਰਕੇ ਲਾ ਦਿਓ ਤਾਂ ਸਟਾਈਲ ਦੇ ਵਿੱਚ ਟੇਲਰ ਆਪੇ ਠੀਕ ਕਰ ਦਿੰਦੇ, ਠੀਕ ਹੈ ਜੀ। ਅਤੇ ਲੋਨ ਕਾਟਨ ਹੈ ਇਹ, ਅਤੇ ਨਾਲ ਤੁਹਾਨੂੰ ਮਿਲੂਗਾ ਜੀ, ਪਹਿਲਾਂ ਮੈਂ ਤੁਹਾਨੂੰ ਇੱਦਾਂ ਹੀ ਦਿਖਾ ਰਹੀ ਹਾਂ ਦੂਰਾ ਸਹੁਰਾ ਜੀ, ਠੀਕ ਹੈ। ਸੇਮ ਪ੍ਰਿੰਟ ਹੈ, ਬਸ ਵੱਡਾ ਕਰਕੇ ਬਣਿਆ ਹੋਇਆ 4 ਸਾਈਡ, ਅਤੇ ਕਲਰ ਦੇਖੋ ਤੁਸੀਂ, ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਦੇ ਨਾਲ, ਬਹੁਤ ਪਿਆਰੀਆਂ ਚੀਜ਼ਾਂ ਬਣੀਆਂ ਹੋਈਆਂ, ਸਿਰਫ 1550 ਚ ਪਿਓਰ ਦੇ ਦੁਪੱਟੇ ਨਾਲ ਸੂਟ ਤੁਹਾਡੇ ਘਰ ਆ ਜਾਣੇ। ਲਓ ਜੀ, ਅਗਲਾ ਮਸਟਰਡ ਜਿਹਾ ਕਲਰ ਹੈ ਨਾ, ਰਸਟੀ ਜਿਹਾ, ਹਾਂਜੀ ਠੀਕ ਹੈ। ਲਓ ਨੋਟ ਕਰ ਲਓ, ਆਹ ਰਸਟੀ ਹੈ, ਇਹਦੇ 'ਚ ਆ ਗਿਆ, ਠੀਕ, ਅਤੇ ਆ ਗਿਆ ਇਹਦੇ, ਆਹ ਜਿਹੜਾ ਵਰਕ ਆ ਉਹ ਸੇਮ ਕਲਰ ਦਾ ਹੀ ਹੈ ਸਾਰਿਆਂ ਦੀ, ਕਰੀਮ ਜਿਹਾ ਹੀ, ਆਹ ਦੁਪੱਟਾ ਹੈ, ਠੀਕ ਹੈ, ਰਸਟੀ 'ਚ, ਉਹ ਰਸਟੀ ਦਾ ਹੀ ਕਲਰ ਹੋਊਗਾ। ਅੱਗੇ ਆ ਗਿਆ ਮਹਿੰਦੀ, ਸੇਮ ਡਿਜ਼ਾਈਨ ਦਾ ਮਹਿੰਦੀ ਕਲਰ ਹੈ, ਠੀਕ ਹੈ। ਅਤੇ ਆਹ ਤੁਹਾਨੂੰ ਮਿਲ ਰਿਹਾ ਇਹਦਾ ਦੁਪੱਟਾ, ਪ੍ਰਾਈਸ ਮਿਲ ਰਿਹਾ ਸਿਰਫ, ਇੱਥੋਂ ਤੁਹਾਨੂੰ ਦੇਖ ਲਓ ਐਗਜੈਕਟ ਮਹਿੰਦੀ ਕਲਰ ਜਿਹਾ ਪਤਾ ਨਹੀਂ, ਗ੍ਰੀਨੀ ਮਹਿੰਦੀ ਜਿਹਾ, ਅਤੇ ਪ੍ਰਾਈਸ ਮਿਲ ਰਿਹਾ 1550। ਅਗਲਾ ਡਿਜ਼ਾਈਨ ਸ਼ੁਰੂ ਕਰਦੇ ਹਾਂ,
ਬਹੁਤ ਪਿਆਰੀ ਕਾਟਨ ਦੇ ਸੂਟ ਨੇ, ਬਿਲਕੁਲ ਵੀ ਸਟ੍ਰੈਸ ਫ੍ਰੀ ਹੋ ਕੇ ਤੁਸੀਂ ਲੈਣਾ, ਬਿਲਕੁਲ ਸਟ੍ਰੈਸ ਲੈਣ ਦੀ ਲੋੜ ਨਹੀਂ, ਬਹੁਤ ਸੋਹਣੀ ਚੀਜ਼ ਆਉਣ ਵਾਲੀ ਤੁਹਾਡੇ ਕੋਲ, ਠੀਕ ਹੈ। ਹਲੋ ਜੀ, ਇਹ ਬਿਲਕੁਲ ਐਂ ਲੱਗ ਰਿਹਾ ਨਾ ਜਿਵੇਂ ਵਰਕ ਹੈ, ਦੇਖੋ ਮੈਨੂੰ ਵੀ ਹੱਥ ਲਾ ਕੇ ਚੈੱਕ ਕਰਨਾ ਪਿਆ ਵੀ ਵਰਕ ਤਾਂ ਨਹੀਂ, ਬਿਲਕੁਲ ਸਾਰਾ ਹੈ, ਸਾਰਾ ਪ੍ਰਿੰਟ ਹੈ, ਠੀਕ ਹੈ, ਪਰ ਲੁੱਕ ਬਿਲਕੁਲ ਵਰਕ ਦੀ ਹੈ ਅਤੇ ਫੈਬਰਿਕ ਬਹੁਤ ਸੋਹਣਾ ਆਉਣਾ ਤੁਹਾਡੇ ਕੋਲ, ਫੈਬਰਿਕ ਏ ਕਲਾਸ ਆਊਗਾ, ਉਹਦੀ ਤੁਸੀਂ ਬਿਲਕੁਲ ਚਿੰਤਾ ਨਹੀਂ ਕਰਨੀ, 100% ਕਾਟਨ ਆਊਗੀ, ਕੈਮਰਿਕ ਕਾਟਨ, ਠੀਕ ਹੈ। ਅਤੇ ਨਾਲ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਆਹ ਬਾਹਾਂ ਦਾ ਪ੍ਰਿੰਟ ਆ ਗਿਆ, ਠੀਕ, ਅਤੇ ਸਵਸਤਿਕ ਵਾਲਿਆਂ ਦਾ ਸੂਟ ਹੈ ਇਹ, ਅਤੇ ਨਾਲ ਤੁਹਾਨੂੰ ਇਹਦੇ ਬੋਟਮ ਮਿਲੂਗਾ 3 ਮੀਟਰ ਬਲੂ, ਠੀਕ ਹੈ, ਬਲੂ ਕਲਰ ਦਾ, ਠੀਕ ਹੈ ਜੀ। ਆਹ ਨੋਟ ਕਰੋ ਤੁਸੀਂ ਕਲਰ, ਨਹੀਂ 3, ਹਾਂ 3, ਹਾਂਜੀ 3 ਮੀਟਰ ਤੁਹਾਨੂੰ ਬਲੂ ਕਲਰ ਦਾ ਬੋਟਮ ਮਿਲੂਗਾ। ਪਿਓਰ ਦਾ ਦੁਪੱਟਾ ਖੁੱਲ੍ਹਾ ਡੁੱਲਾ, ਠੀਕ ਹੈ, ਅਸੀਂ ਲੈਂਥ ਮਿਣੀ ਨਹੀਂ ਪਰ ਪੂਰਾ ਖੁੱਲ੍ਹਾ ਡੁੱਲਾ, 2.5 ਤੋਂ ਘੱਟ ਨਹੀਂ ਹੋਊਗਾ, ਠੀਕ ਹੈ ਜੀ, ਵੱਧ ਭਾਵੇਂ ਹੋਵੇ ਕਿਉਂਕਿ ਵਾਰ ਬਹੁਤ ਖੁੱਲ੍ਹਾ। ਅਤੇ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਸੂਟ ਦੇ ਨਾਲ ਕਿੰਨੀ ਪਿਆਰੀ ਉੱਠਣੀ ਹੈ, ਬਹੁਤ ਸੇਮ ਪ੍ਰਿੰਟਿੰਗ ਹੈ, ਬਹੁਤ ਪਿਆਰਾ ਫੈਬਰਿਕ ਹੈ। ਅਤੇ ਪ੍ਰਾਈਸ ਮਿਲਣਾ ਤੁਹਾਨੂੰ 1450, ਇਹਦਾ ਤੁਹਾਨੂੰ 1450 ਮਿਲੂਗਾ, ਸਵਾਸਤਿਕ ਦੀ ਕਾਟਨ ਹੈ, ਕੈਮਰਿਕ ਕਾਟਨ ਹੈ, ਬਹੁਤ ਸੋਹਣੀ, ਠੀਕ ਹੈ ਜੀ। ਨੈਕਸਟ ਇਹਦੇ ਤੁਹਾਨੂੰ ਕਲਰ ਸਾਰੇ ਡਾਰਕ ਮਿਲਣਗੇ, ਠੀਕ ਹੈ। ਅਗਲਾ ਆ ਗਿਆ ਜੀ ਮੂੰਗੀਆ, ਠੀਕ ਹੈ, ਮੂੰਗੀਆ ਬੋਟਮ ਹੋਊਗੀ ਅਤੇ ਆਹ ਇਹਦੇ 'ਤੇ ਪ੍ਰਿੰਟਿੰਗ ਹੋਊਗੀ, ਸੇਮ ਪ੍ਰਿੰਟਿੰਗ ਬੈਕ ਸਾਈਡ 'ਤੇ ਹੋਊਗੀ, ਠੀਕ ਹੈ, ਬਹੁਤ ਸੋਹਣੀ ਲੁੱਕ ਆਉਣੀ ਹੈ, ਫੈਬਰਿਕ ਬਹੁਤ ਸੋਹਣਾ, ਸਭ ਤੋਂ ਵਧੀਆ, ਬਹੁਤ ਪਿਆਰਾ ਫੈਬਰਿਕ ਲੱਗਿਆ ਹੋਇਆ ਇਹਨੂੰ, ਕੋਈ ਲਾਈਨਿੰਗ ਨਹੀਂ, ਕੋਈ ਸੀ ਥਰੂ ਨਹੀਂ, ਮਿੰਟ 1 ਲਾਉਣਾ ਸੂਟ ਫਾਈਨਲ ਕਰਨ 'ਤੇ ਜੇ ਥੋੜ੍ਹਾ ਜਿਹਾ ਵੀ ਮਨ ਕਰੇ, ਠੀਕ ਹੈ। ਜੇ ਤੁਸੀਂ ਸਾਡਾ ਚੈਨਲ ਫਸਟ ਟਾਈਮ ਵੀ ਦੇਖ ਰਹੇ ਹੋ ਤਾਂ ਵੀ ਸਾਡੇ ਯਕੀਨ ਕਰਕੇ ਚੀਜ਼ ਮੰਗਾਇਓ, ਜੋ ਦਿਖਾ ਰਹੇ ਹਾਂ ਜੋ ਐਕਸਪਲੇਨ ਕਰ ਰਹੇ ਹਾਂ ਉਹੀ ਚੀਜ਼ ਭੇਜਾਂਗੇ ਤੁਹਾਡੇ ਕੋਲ, ਠੀਕ ਹੈ ਜੀ। ਕਈ ਭੈਣਾਂ ਦਾ ਸਪੈਸ਼ਲੀ ਥੈਂਕਸ ਕਰੂੰਗੀ ਮੈਂ, ਮੈਂ ਦੇਖਿਆ ਸੀ ਪਿੱਛੇ ਜੇ ਪ੍ਰੋਪਰ ਮਤਲਬ ਕਮੈਂਟ ਵਿੱਚ ਦੱਸਿਆ ਹੋਇਆ ਸੀ ਵੀ ਅਸੀਂ 2-3 ਲੱਖ ਦਾ ਭੈਣ ਉਹਨਾਂ ਤੋਂ ਕੱਪੜਾ ਖਰੀਦ ਲਿਆ ਅਤੇ ਕੋਈ ਕੰਪਲੇਂਟ ਨਹੀਂ ਕਦੇ ਵੀ ਸਾਨੂੰ ਕਿਸੇ ਕੱਪੜੇ ਨਾਲ, ਅਤੇ ਜੋ ਇਹ ਦਿਖਾਉਂਦੇ ਨੇ ਉਹੀ ਭੇਜਦੇ ਨੇ, ਅਤੇ ਥੈਂਕ ਯੂ ਸੋ ਮੱਚ ਜੀ ਜਿਨ੍ਹਾਂ ਨੇ ਵੀ ਲਿਖਿਆ, ਅਤੇ ਇਸ ਤਰ੍ਹਾਂ ਦੀ ਫੀਡਬੈਕ ਸਾਨੂੰ ਰਿਕੁਆਇਰਡ ਹੁੰਦੀ ਹੈ, ਠੀਕ ਹੈ ਜੀ, ਥੈਂਕ ਯੂ। ਲਓ ਜੀ ਅਗਲਾ ਦੇਖੋ, ਆਹ ਤੁਹਾਨੂੰ ਮਿਲੂਗਾ ਬਲੈਕ, ਬਲੈਕ ਹੀ ਲੱਗ ਜਾਏ, ਬਲੈਕ, ਹਾਂਜੀ, ਲਓ ਜੀ ਇਹ ਤੁਹਾਨੂੰ ਬਲੈਕ ਬੋਟਮ ਮਿਲੂਗੀ, ਠੀਕ ਹੈ, ਅਤੇ ਇਹ ਇਹਦੇ ਵਿੱਚ ਇਹ ਬਲੈਕ ਹੈ, ਠੀਕ ਹੈ ਜੀ, ਬਲੈਕ ਇਹ ਉਠਾ ਰਿਹਾ ਸੂਟ ਦਾ, ਨੇੜੇ ਤੇੜੇ ਜਿਹਦੇ ਕਲਰ ਨੇ ਸਾਰੇ, ਹਾਂਜੀ ਹੈ ਨਾ, ਹਾਂ, ਲਓ ਡਾਰਕ ਸ਼ੇਡ ਹੀ ਆ ਸਾਰੇ, ਅਤੇ ਆਰਾਮ ਨਾਲ ਤੁਸੀਂ ਸੂਟ ਬਣਾਉਣਾ ਹੈ, ਪਾਉਣਾ ਹੈ, ਬਹੁਤ ਪੜ੍ਹਿਆ ਲਿਖਿਆ ਸੂਟ ਹੈ, ਮਿੰਟ 1 ਹੀ ਲਾਉਣਾ, ਠੀਕ ਹੈ। ਲਓ ਜੀ, ਇੱਕ ਨੇ ਸਾਨੂੰ ਮਤਲਬ ਇਹਨੇ ਪੁੱਛਿਆ ਵੀ ਕਿਹੜੇ ਸਕੂਲ 'ਚ ਪੜ੍ਹਦੇ ਨੇ ਤੁਹਾਡੇ ਸੂਟ, ਇਹ ਤਾਂ ਜੀ ਸਾਡੇ ਸਕੂਲ 'ਚ ਪੜ੍ਹਦੇ ਨੇ, ਅਸੀਂ ਆਪ ਹੀ ਪੜ੍ਹਾਉਣੇ ਆ, ਪ੍ਰਾਈਵੇਟ ਟਿਊਸ਼ਨ ਰੱਖੀ ਕੇ ਆਪ ਦੀ, ਅਸੀਂ ਇਹਨਾਂ ਨੂੰ ਪੜ੍ਹਾਉਣ ਦੇ ਮਾਮਲੇ 'ਚ ਕਿਸੇ 'ਤੇ ਤਸੱਲੀ ਨਹੀਂ ਕਰਦੇ, ਆਪ ਹੀ ਪੜ੍ਹਾਉਂਦੇ ਹਾਂ ਅਸੀਂ ਆਪਦੇ ਸੂਟਾਂ ਨੂੰ। ਲਓ ਅਗਲਾ ਦੇਖ ਲਓ, ਇਹ ਹੋਊਗਾ ਜੀ, ਇਹ ਵੀ ਬਲੂ ਹੀ ਹੈ, ਹਨਾ ਬਲੂ ਹੀ ਹੈ ਇਹ ਵੀ, ਉਹ ਵੀ ਬਲੂ ਸੀ, ਥੋੜ੍ਹਾ ਜਿਹਾ ਨਿੱਕੀ ਦਾ ਫਰਕ, ਬਸ ਉਹ ਨਿੱਕੀ ਫਰਕ ਹੋਣਾ, ਇੱਕ ਹਲਕਾ ਫੁਲਕਾ ਪੈਟਰੋਲ ਹੋਣਾ ਮਾੜਾ ਮੋਟਾ, ਹਨਾ ਇੰਨਾ ਫਰਕ ਹੈ ਕਿਉਂਕਿ ਡਾਰਕ ਹੈ ਨਾ ਸ਼ੇਡ ਸਾਰਿਆਂ ਦੇ। ਅਤੇ ਆ ਗਿਆ ਦੁਪੱਟਾ, ਪ੍ਰਾਈਸ ਮਿਲ ਰਿਹਾ ਤੁਹਾਨੂੰ ਸਿਰਫ 1450। ਲੋਨ ਕਾਟਨ ਦਾ ਸੂਟ ਹੈ ਜੀ, ਪਿਓਰ ਲੋਨ ਕਾਟਨ ਦਾ, ਪ੍ਰੋਪਰ ਮਾਰਕਾ ਹੋਊਗਾ ਕੰਪਨੀ ਦਾ ਜੇ ਲਿਖਿਆ ਹੋਇਆ, ਪਿਓਰ ਲੋਨ ਕਾਟਨ, ਠੀਕ ਹੈ, ਤਮੰਨਾ ਬ੍ਰਾਂਡ ਦਾ ਸੂਟ ਹੈ, ਠੀਕ। ਅਤੇ ਤੁਹਾਨੂੰ ਵੀ ਸਭ ਨੂੰ ਪਤਾ ਕਿ ਲੋਨ ਕਾਟਨ ਕਿੰਨਾ ਫਾਈਨ ਫੈਬਰਿਕ ਹੁੰਦਾ, ਮਖਮਲੀ ਫੈਬਰਿਕ ਹੁੰਦਾ, ਬਿਲਕੁਲ ਬਹੁਤ ਖੂਬਸੂਰਤ। ਅਤੇ ਇਹ ਵੀ ਤੁਹਾਨੂੰ ਮਿਲੂਗਾ ਮੈਚਿੰਗ ਦੇ ਵਿੱਚ, ਪਰ ਮੈਚਿੰਗ ਬੜੀ ਪਿਆਰੀ ਹੈ ਇਹਦੀ, ਦੇਖੋ ਪਹਿਲਾਂ ਬਰੀਕ ਪ੍ਰਿੰਟ ਵਾਈਨ ਸ਼ੇਡ ਹੈ, ਠੀਕ ਹੈ, ਬਰੀਕ ਪ੍ਰਿੰਟ ਹੈ, ਫਿਰ ਇਹਦੀ ਜਿਹੜੀ ਬੋਟਮ ਹੈ ਉਹ ਵੀ ਇਸੇ ਦੇ ਵਿੱਚ ਹੀ, ਬਸ ਹਲਕਾ ਫਰਕ ਹੈ, ਠੀਕ ਹੈ।
ਲਓ ਜੀ, ਅਤੇ ਇਹ ਤੁਹਾਨੂੰ ਮਿਲੂ ਫੈਬਰਿਕ 270, ਹੈ 270 ਤਾਂ ਪੱਕਾ, ਵੱਧ ਹੋ ਸਕਦਾ। ਅਤੇ ਫੈਬਰਿਕ ਦਾ ਤੁਸੀਂ ਬਿਲਕੁਲ ਹੀ ਟੈਨਸ਼ਨ ਨਹੀਂ ਲੈਣੀ, ਬਹੁਤ ਏ ਕਲਾਸ ਮਖਮਲੀ ਫੈਬਰਿਕ ਆਉਣਾ ਤੁਹਾਡੇ ਕੋਲ, ਕੋਈ ਲਾਈਨਿੰਗ ਨਹੀਂ, ਕੋਈ ਸੀ ਥਰੂ ਨਹੀਂ, ਅਤੇ ਨਾਲ ਤੁਹਾਨੂੰ ਮਸਲੀਨ ਦਾ ਮੁਡਾਲ ਮਸਲੀਨ ਦਾ ਦੁਪੱਟਾ ਦੇਣ ਨਾਲ, ਦੇਖੋ ਕੋਟਨ ਮਸਲੀਨ ਨਹੀਂ, ਮੁਡਾਲ ਮਸਲੀਨ ਦਾ ਦੁਪੱਟਾ ਆਊਗਾ ਤੁਹਾਡੇ ਕੋਲ, ਬਹੁਤ ਪਿਆਰਾ ਲੋ। ਅਤੇ ਤੁਸੀਂ ਇਹਨੂੰ ਆਪਦੀ ਲੇਸ ਲੂਸ ਲਵਾ ਕੇ ਹੋਰ ਹਾਈਟੈਕ ਕਰ ਲਿਓ, ਅਤੇ ਆਹ ਖੂਬਸੂਰਤ ਪੇਂਟਿੰਗ ਤੁਹਾਨੂੰ ਦੁਪੱਟੇ 'ਚ ਮਿਲੂਗੀ। 2.25 ਦੁਪੱਟਾ ਹੈ ਪੂਰਾ, ਅਤੇ ਵਾਰ ਪੂਰਾ ਖੁੱਲ੍ਹਾ, 2.5 ਦਾ ਕੰਮ ਸਾਰਦਾ ਹੈ, ਠੀਕ ਹੈ ਜੀ। ਅਤੇ ਇਹਦਾ ਤੁਹਾਨੂੰ ਪ੍ਰਾਈਸ ਮਿਲਣਾ 1450 ਸੂਟ ਤੁਹਾਡੇ ਘਰ ਆ ਜੂਗਾ ਫੈਬਰਿਕ, ਅਤੇ ਅੱਖਾਂ ਬੰਦ ਕਰਕੇ ਯਕੀਨ ਕਰ ਲਿਓ, ਬਹੁਤ ਸੋਹਣਾ ਫੈਬਰਿਕ ਹੋਣ ਵਾਲਾ ਹੈ। ਲਓ ਜੀ, ਲਓ ਅਗਲਾ ਕਲਰ ਤੁਹਾਨੂੰ ਦਿਖਾ ਦਿੰਦੀ ਹੈ, ਇਹ ਹੈਗਾ ਜੀ ਪੈਟਰੋਲ ਜਿਹਾ ਕਲਰ। ਹਾਂ ਦੇਖੋ, ਇੱਥੋਂ ਕਲੀਅਰ ਹੋ ਜਾਂਦਾ ਕਲਰ, ਪੈਟਰੋਲ ਜਿਹਾ ਕਲਰ ਹੈ, ਸੇਮ ਮੈਚਿੰਗ ਉਵੇਂ ਹੋਊਗੀ ਇਹਦੀ ਵੀ ਬੋਟਮ, ਠੀਕ ਹੈ। ਨਿੱਕੀ ਨਿੱਕੀ ਬੂਟੀ ਜੀ ਦਾ ਬਹੁਤ ਪਿਆਰਾ ਸੂਟ ਬਣਨਾ ਹੈ ਤੁਹਾਡਾ, ਪ੍ਰਾਈਸ ਕੁਛ ਵੀ ਨਹੀਂ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਆਉਣ ਵਾਲਾ ਤੁਹਾਡੇ ਕੋਲ, ਸਿਰਫ 1450 ਚ, ਠੀਕ ਹੈ ਜੀ। ਅਤੇ ਇੱਥੇ ਤਿਉਹਾਰਾਂ 'ਤੇ ਆਪਾਂ ਨੂੰ ਜ਼ਰੂਰਤ ਪੈਣੀ ਹੈ, ਅਤੇ ਇਹ ਬਹੁਤ ਪੋਕਟ ਫਰੈਂਡਲੀ ਸੂਟ, ਅਤੇ ਏ ਕਲਾਸ ਫੈਬਰਿਕ ਤੁਹਾਡੇ ਕੋਲ ਭੇਜਾਂਗੇ, ਠੀਕ ਹੈ ਜੀ। ਅਗਲਾ ਦੇਖ ਲਓ, ਇਹ ਆ ਗਿਆ, ਹਲੋ ਇੱਥੋਂ ਨੋਟ ਕਰ ਲਓ ਕਲਰ, ਠੀਕ ਹੈ ਜੀ, ਜਿਹੜਾ ਵੀ ਹੈਗਾ। ਅਤੇ ਫੈਬਰਿਕ ਬਹੁਤ ਸੋਹਣਾ, ਕੈਮ ਆਪਣਾ ਲੋਨ ਕੋਟਨ ਹੈ, 100% ਪਿਓਰ ਲੋਨ ਕੋਟਨ ਬਾਏ ਤਮੰਨਾ ਬ੍ਰਾਂਡ, ਠੀਕ ਹੈ ਜੀ। ਅਗਲਾ ਆ ਗਿਆ ਬਲੈਕ, ਲਓ ਜੀ ਨੋਟ ਕਰੋ, ਛੋਟੀ ਛੋਟੀ ਬੂਟੀ ਦਾ ਪ੍ਰਿੰਟ, ਅਤੇ ਨਾਲ ਇਹ ਖੂਬਸੂਰਤ ਦੁਪੱਟਾ, ਠੀਕ ਹੈ, ਮੁਡਾਲ ਮਸਲੀਨ ਦਾ ਦੁਪੱਟਾ, ਅਤੇ ਪ੍ਰਾਈਸ 1450। ਇਹ ਵੀ ਲੋਨ ਕੋਟਨ ਹੈ, ਤਮੰਨਾ ਬ੍ਰਾਂਡ ਦੀ ਲੋਨ ਕੋਟਨ ਹੈ, ਠੀਕ ਹੈ। ਪ੍ਰਿੰਟਿੰਗ ਇਹਦੀ ਵੀ ਬਹੁਤ ਪਿਆਰੀ ਹੈ, ਤੁਹਾਨੂੰ ਪੂਰਾ ਸੂਟ ਦਿਖਾਉਣੀ ਹੈ। ਲਓ ਦੇਖੋ ਪ੍ਰਿੰਟਿੰਗ ਕਿੰਨੀ ਪੜ੍ਹੀ ਲਿਖੀ, ਅਤੇ ਕਿੰਨੀ ਖਿੜਵੀਂ ਲੁੱਕ ਦਾ ਸੂਟ ਹੈ, ਬਹੁਤ ਹੀ ਪਿਆਰਾ ਜਿਹਾ ਸੂਟ। ਅਤੇ ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ, ਕੰਪਨੀ ਵੰਨੀਓ ਮਾਰਕ ਹੈ, ਸਾਡੇ ਵੰਨੀਓ ਨਹੀਂ, ਵੀ 100% ਸੁਪਰ ਫਾਈਨ ਪਿਓਰ ਕੋਟਨ ਲੋਨ ਹੈ, ਠੀਕ ਹੈ। ਅਤੇ ਇਹਦੇ 'ਚ ਇਹ ਤੁਹਾਨੂੰ ਮਿਲੂ ਇਹਦੇ ਨਾਲ ਬੋਟਮ, ਠੀਕ ਹੈ, ਆਹ ਪ੍ਰਿੰਟ ਬੋਟਮ 'ਤੇ ਮਿਲੂਗਾ, ਅਤੇ ਆਹ ਪ੍ਰਿੰਟ ਤੁਹਾਨੂੰ ਸੂਟ 'ਤੇ, ਸ਼ਰਟ 'ਤੇ ਮਿਲੂਗਾ। ਹਲੋ ਜੀ, ਆਹ ਲੁੱਕ ਆਊਗੀ ਸੂਟ ਦੀ, ਅਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਖੋਲ੍ਹ ਕੇ ਦਿਖਾ ਦਿੰਦੇ, ਵੈਸੇ ਤੁਸੀਂ ਬਹੁਤ ਹੀ ਦੁਪੱਟਾ ਦੇਖ ਲਿਆ, ਫਿਰ ਵੀ ਮੈਂ ਖੋਲ੍ਹ ਕੇ ਦਿਖਾ ਦਿੰਦੀ ਹਾਂ, ਪਿਓਰ ਦਾ ਦੁਪੱਟਾ ਹੈ ਸਾਰਿਆਂ ਨੂੰ ਵੱਡੀ ਗੱਲ। ਬਹੁਤ ਸਾਰੀਆਂ ਭੈਣਾਂ ਨਾ ਮਤਲਬ ਪਿਓਰ ਦਾ ਦੁਪੱਟਾ ਬਹੁਤ ਕਹਿੰਦੀਆਂ ਸਾਨੂੰ, ਅਸੀਂ ਪਿਓਰ ਦਾ ਦੁਪੱਟਾ ਲੈਂਦੇ ਹਾਂ, ਅਤੇ ਅਸੀਂ ਅੱਜ ਤੁਹਾਨੂੰ ਕਾਫੀ ਸਾਰਾ ਸਟਾਕ ਪਿਓਰ ਦੇ ਦੁਪੱਟੇ ਦੇਖ ਰਹੇ ਹਾਂ। ਲਓ ਦੇਖੋ ਪ੍ਰਿੰਟਿੰਗ ਹੈ ਨਾ ਕਿੰਨੀ ਪੜ੍ਹੀ, ਬਹੁਤ ਹੀ ਜ਼ਿਆਦਾ ਪੜ੍ਹਿਆ ਲਿਖਿਆ ਸੂਟ ਹੈ, ਬਹੁਤ ਏ ਕਲਾਸ ਚੀਜ਼ ਆਉਣੀ ਤੁਹਾਡੇ ਕੋਲ, 2.25 ਮੀਟਰ, ਠੀਕ ਹੈ, 2.25 ਮੀਟਰ ਦਾ ਦੁਪੱਟਾ, ਖੁੱਲ੍ਹਾ ਡੁੱਲਾ ਫੁੱਲ ਪਿਓਰ ਦਾ, ਅਤੇ ਪ੍ਰਾਈਸ 1290, ਇਹਦਾ ਪ੍ਰਾਈਸ ਤੁਹਾਨੂੰ ਮਿਲਣਾ 1290। ਮਖਮਲੀ ਫੈਬਰਿਕ ਆਊਗਾ ਬਿਲਕੁਲ, ਕੋਈ ਕੰਪਲੇਂਟ ਨਹੀਂ, ਕੋਈ ਇਸ਼ੂ ਨਹੀਂ ਇਹਨਾਂ ਸੂਟਾਂ ਦਾ, ਠੀਕ ਹੈ। ਲਓ ਜੀ, ਇਹ ਤਾਂ ਪਏ ਦਾ ਹੀ ਰੋਹ ਬਹੁਤ ਹੈ ਸੂਟ ਦਾ, ਕਿੰਨਾ ਪਿਆਰਾ ਲੱਗ ਰਿਹਾ, ਏ ਕਲਾਸ ਫੈਬਰਿਕ, ਕਲਰ ਆਹ ਹੋਊਗਾ ਪੀਚ, ਆਹ ਦੇਖ ਲਓ ਇੱਥੋਂ ਆਹ ਲੁੱਕ ਹੈ, ਠੀਕ ਹੈ, ਅਤੇ ਪ੍ਰਾਈਸ 1290। ਨੈਕਸਟ ਜਿਹੜਾ ਪਹਿਲਾਂ ਦਿਖਾਇਆ ਸੀ ਉਹ ਸੀਗਾ ਪੀਲਾ ਜਿਹਾ, ਇਹ ਹੈਗਾ ਥੋੜ੍ਹਾ ਜਿਹਾ ਪੇਠੀਆ ਪੀਚ ਜਿਹਾ ਹੁੰਦਾ ਜਿਹੜਾ ਉਹ, ਹੈ ਨਾ, ਹਾਂ ਪੀਚ ਜਿਹਾ ਉਹ ਸੀਗਾ, ਪਿੰਕਿਸ਼ ਪੀਚ, ਇਹ ਹੈਗਾ ਥੋੜ੍ਹਾ ਜਿਹਾ ਦੂਜਾ ਪੀਚ, ਨੋਟ ਕਰ ਲਓ ਤੁਸੀਂ। ਅਤੇ ਇਹ ਤੁਹਾਨੂੰ ਮਿਲਣਾ ਹੈ ਸਿਰਫ 1290, ਬਿਲਕੁਲ ਛੱਡਣ ਵਾਲੀ ਚੀਜ਼ ਨਹੀਂ ਹੈਗੀ, ਬਿਲਕੁਲ ਸੋਚਣ ਵਾਲੀ ਚੀਜ਼ ਨਹੀਂ, ਏ ਕਲਾਸ ਫੈਬਰਿਕ ਤੁਹਾਡੇ ਕੋਲ ਪਹੁੰਚੂਗਾ, ਬਿਨਾਂ ਲਾਈਨਿੰਗ ਤੋਂ ਆਰਾਮ ਨਾਲ ਸੂਟ ਬਣਾਉਣੇ ਅਤੇ ਧੋਣੇ। ਲਓ ਜੀ ਅਗਲਾ ਦਿਖਾਉਂਦੇ ਹਾਂ ਹੁਣ ਤੁਹਾਨੂੰ, ਇਹ ਵੀ ਤਮੰਨਾ ਬ੍ਰਾਂਡ ਦਾ ਹੈ, ਲੁੱਕ ਦੇਖ ਲਓ ਸੂਟ ਦੀ, ਆਹ ਡਿਜ਼ਾਇਨ ਬਣਿਆ ਹੋਇਆ ਹੋਊਗਾ ਇੱਥੇ,
ਫਿਰ ਵੀ ਮੈਂ ਤੁਹਾਨੂੰ ਖੋਲ ਕੇ ਤਾਂ ਦਿਖਾਉਂਗੀ, ਐਂ ਨਹੀਂ ਕੱਲੀ ਫੁੱਟ ਕੇ ਸਾਰਾਂਗੇ ਆਪਾਂ। ਠੀਕ ਹੈ, ਬਹੁਤ ਪਿਆਰਾ ਫੈਬਰਿਕ ਆਉਣਾ ਹੈ। ਤੁਹਾਨੂੰ ਮੈਂ ਦੱਸਿਆ ਵੀ ਫੈਬਰਿਕ ਦੀ ਤਾਂ ਤੁਸੀਂ ਚਿੰਤਾ ਕਰਨੀ ਨਹੀਂ। ਠੀਕ ਹੈ, ਇਹਦੀ ਵੀ ਮੈਨੂੰ ਫੀਲ ਆਏ ਆਉਂਦੀ ਜਿਵੇਂ ਕੋਟਨ ਦੇ ਵਿੱਚ ਨਾ ਥੋੜ੍ਹੀ ਥੋੜ੍ਹੀ ਮਸਲੀਨ ਮਿਕਸ ਕੀਤੀ ਹੋਵੇ, ਇੰਨਾ ਸੋਫਟ ਸੋਫਟ ਜਿਹਾ ਫੈਬਰਿਕ ਹੈ। ਇਹ ਵੀ ਵਿਦਾਊਟ ਲਾਈਨਿੰਗ ਬਣੂਗਾ, ਆਹ ਤੁਹਾਨੂੰ ਮਿਲੂਗਾ। ਦੇਖੋ ਡਿਜ਼ਾਇਨ ਦੇਖੋ ਕਿੰਨਾ ਪਿਆਰਾ ਹੈ, ਇਹ ਲੁੱਕ ਆਊਗੀ ਤੁਹਾਡੀ ਸ਼ਰਟ ਦੇ ਉੱਤੇ, ਆਹ ਬਾਜੂ ਆ ਗਏ। ਠੀਕ ਹੈ, ਅਤੇ ਨਾਲ ਤੁਹਾਨੂੰ ਪਲੇਨ ਮਿਲੂਗੀ ਇਹਦੀ ਬੋਟਮ। ਠੀਕ ਹੈ ਜੀ, ਕੋਈ ਲਾਈਨਿੰਗ ਨਹੀਂ, ਕੋਈ ਸੀ ਥਰੂ ਨਹੀਂ, 270 ਦੇ ਆਸ ਪਾਸ ਹੈ ਮਤਲਬ ਤੁਹਾਨੂੰ ਇਹ ਜਿਹੜਾ ਫੈਬਰਿਕ ਹੋਣਾ ਵੱਧ ਹੀ ਹੋਊਗਾ। ਇਹਦਾ ਵੀ ਦੁਪੱਟਾ ਫੁੱਲ ਪਿਓਰ ਦਾ ਦੇਖੋ। ਫਿਰ ਮੈਨੂੰ ਕਹਿਣਾ ਪੈਂਦਾ ਹੈ ਵੀ ਪੜ੍ਹਿਆ ਲਿਖਿਆ ਹੈ, ਲਓ ਜੀ ਹੈ ਨਾ ਪੜ੍ਹਿਆ ਲਿਖਿਆ, ਬਹੁਤ ਪੜ੍ਹਿਆ ਲਿਖਿਆ ਦੁਪੱਟਾ ਫੁੱਲ ਪਿਓਰ ਦਾ ਤੁਹਾਡੇ ਕੋਲ ਆਉਣੇ 2.25 ਮੀਟਰ। ਠੀਕ ਹੈ, ਦੇਖੋ ਕਿੰਨੀ ਖੂਬਸੂਰਤ ਲੁੱਕ ਹੋਣੀ। ਇਹ ਦੁਪੱਟਾ ਤੁਹਾਡਾ ਵੈਸੇ ਵੀ ਹੋਰ ਸੂਟ ਨਾਲ ਵੀ ਕੰਮ ਆਜੂਗਾ, ਅਤੇ ਪ੍ਰਾਈਸ ਮਿਲਣਾ ਤੁਹਾਨੂੰ ਸਿਰਫ ਇਹਦਾ 1000 ਰੁਪਈਆ। ਮਿੰਟ ਇੱਕ ਹੀ ਲਾਉਣਾ, ਜਿੰਨੇ ਕੁ ਪੈਸੇ ਆ ਨਾ ਉਹਨੇ ਮਿੰਟ ਲਾਉਣਾ, ਤੁਸੀਂ ਐਂ ਨਾ ਸੋਚਿਓ ਵੀ 1000 'ਚ ਕੀ ਆਉਂਦਾ, ਬਹੁਤ ਸੋਹਣਾ ਪਿਆਰਾ ਫੈਬਰਿਕ ਭੇਜਾਂਗੇ ਤੁਹਾਡੇ ਕੋਲ। ਠੀਕ ਹੈ, ਮੈਂ ਤੁਹਾਨੂੰ ਦੱਸਿਆ ਵੀ ਕੋਟਨ ਦੇ ਵਿੱਚ ਥੋੜ੍ਹੀ ਜਿਹੀ ਮਸਲੀਨ ਮਿਕਸ ਕੀਤੀ ਹੋਈ ਸ਼ਰਟ ਦੇ ਵਿੱਚ, ਉਸ ਤਰ੍ਹਾਂ ਦਾ ਕੱਪੜਾ ਹੈ। ਠੀਕ ਹੈ ਜੀ, ਅਤੇ ਲਓ ਅਗਲਾ ਆ ਗਿਆ ਤੁਹਾਡਾ, ਫਰੰਟ ਸਾਰਾ ਭਰਿਆ ਹੋਇਆ, ਪੂਰਾ ਫਰੰਟ ਤੁਹਾਡਾ ਸ਼ਰਟ ਦਾ ਭਰਿਆ ਹੋਇਆ, ਅਤੇ ਵਿੱਚ ਕਿਤੇ ਕਿਤੇ ਦਾਣਾ ਸਰੋਸਕੀ ਟਾਈਪ ਹੈ, ਉਹ ਮਟੈਲਿਕ ਦਾਣਾ ਜਿਹਾ ਲੱਗਿਆ ਹੋਇਆ, ਅਤੇ ਇੱਦਾਂ ਤੁਹਾਨੂੰ ਬਾਂਹ ਮਿਲ ਗਈ, ਬਾਂਹ ਵੀ ਤੁਹਾਡੀ ਪੂਰੀ ਭਰ ਜਾਣੀ ਉੱਪਰ ਤੱਕ, ਅਤੇ ਨੀਚੇ ਆ ਗਿਆ ਘੇਰਾ, ਅਤੇ ਇੱਧਰ ਵੀ ਤੁਹਾਨੂੰ ਸੇਮ ਪ੍ਰਿੰਟ ਮਿਲੂਗਾ। ਠੀਕ ਹੈ ਜੀ, ਅਤੇ ਬਲੈਕ ਮਿਲੂਗੀ ਇਹਦੀ ਬੋਟਮ, ਸਾਰੀ ਬਲੈਕ ਨੇ ਇਹ। ਹਾਂ, ਇਹ ਇਹ ਵਾਲਾ ਕੈਟੇਗਰੀ ਮੈਨੂੰ ਲੱਗਦਾ ਸਾਰੀ ਸ਼ਾਇਦ ਬਲੈਕ ਹੀ ਹੈ, ਸਲਵਾਰਾਂ ਤਾਂ ਸਭ ਨਾਲ ਹੀ ਬਲੈਕ ਹੈ ਇਹਨਾਂ ਦੀ। ਹਾਂਜੀ, ਜਿਹੜਾ ਉਹ ਫੁੱਲ ਜਿਹਾ ਉਹਦੇ 'ਚ ਹੈ ਫਰੰਟ 'ਤੇ, ਉਹੀ ਇਹਦੇ 'ਚ ਹੈ। ਬਹੁਤ ਖੂਬਸੂਰਤ ਦੁਪੱਟੇ ਦੇ ਨਾਲ ਸੂਟ ਤੁਹਾਡੇ ਘਰ ਆਉਣਾ, ਅਤੇ ਪ੍ਰਾਈਸ ਦੇਣਾ ਤੁਸੀਂ ਸਾਨੂੰ ਸਿਰਫ 1000 ਰੁਪਈਆ, ਵਿੱਚ ਸ਼ਿਪਿੰਗ ਵੀ ਹੈ। ਠੀਕ ਹੈ ਜੀ, ਸੋਫਟ ਫੈਬਰਿਕ ਆਊਗਾ। ਲਓ ਅਗਲਾ ਦੇਖ ਲਓ, ਇਹ ਤਾਂ ਮੈਨੂੰ ਉਹਦੇ ਨਾਲ ਦਾ ਹੀ ਲੱਗਦਾ ਜਿਹੜਾ ਖੁੱਲ੍ਹ। ਹਾਂਜੀ ਹਾਂਜੀ, ਇਹ ਲੱਗ ਰਿਹਾ ਫਲਾ, ਬਸ ਕਲਰ ਚੇਂਜ ਆ, ਦੁਪੱਟਾ ਫੁੱਲ ਦੁਪੱਟੇ। ਠੀਕ ਹੈ, ਪ੍ਰਾਈਸ 1000 ਰੁਪਈਆ। ਲਓ ਨੈਕਸਟ ਸਲਵਾਰਾਂ ਸਭ ਨਾਲ ਬਲੈਕ ਹੈ ਇਹਨਾਂ ਦੀ। ਠੀਕ ਹੈ, ਲਓ ਜੀ ਅਗਲਾ ਦੇਖੋ, ਇਹ ਹੋਰ ਜ਼ਿਆਦਾ ਪੜ੍ਹਿਆ ਪਿਆ। ਲਓ ਜੀ ਦੇਖੋ ਕਿੰਨਾ ਪੜਿਆ, ਨਿੱਕੀ ਜਿਹੀ ਬਾਰੀ ਵਿੱਚ ਇੱਕ ਫੁੱਲ, ਅਤੇ ਆਹ ਸਾਰੇ ਘੁੰਮਣ ਘੇਰੀਆਂ ਜੀ ਬਹੁਤ ਪਿਆਰੀਆਂ, ਅਤੇ ਆਹ ਇਹਦਾ ਘੇਰਾ ਦੇਖੋ, ਨਿੱਕੇ ਨਿੱਕੇ ਪਿੰਕ ਜਿਹੇ ਬ੍ਰੇਕ, ਕਿੰਨੀ ਪਿਆਰੀ ਲੱਗ ਰਹੀ ਹੈ, ਬਲੈਕ ਐਂਡ ਗਰੇਜ ਹੈ। ਠੀਕ ਹੈ, ਸੇਮ ਤੁਹਾਨੂੰ ਆਹ ਬਾਰੀ ਵਾਲਾ ਫੁੱਲ ਨਹੀਂ ਮਿਲੂਗਾ, ਬਸ ਬਾਕੀ ਸਾਰੇ ਬੈਕ 'ਤੇ ਸੇਮ ਮਿਲੂਗਾ, ਬਸ ਆਹ ਜਿਹੜਾ ਤੁਹਾਨੂੰ ਮਿਲਿਆ ਬਾਰੀ ਵਿੱਚ ਦੀ ਉਹ ਨਹੀਂ ਤੁਹਾਨੂੰ ਮਿਲਣਾ, ਬੈਕ ਸਾਈਡ 'ਤੇ ਉਹ ਹੈਗਾ, ਅਤੇ ਉਹੀ ਬਾਹਾਂ 'ਤੇ ਆਜੂਗਾ। ਅਤੇ ਦੁਪੱਟਾ ਹੁਣ ਇਹਦਾ ਵੀ ਖੋਲ੍ਹ ਲੈਂਦੇ ਹਾਂ, ਦੁਪੱਟੇ 'ਚ ਵਾਰੀ ਹੈਗੀ ਕਿ ਨਹੀਂ ਹੈਗੀ ਹੁਣ ਦੇਖਣਾ ਪੈਣਾ। ਦੁਪੱਟੇ ਦੀਆਂ ਲਾਈਨਾਂ ਬਹੁਤ ਸੋਹਣੀਆਂ, ਓ ਮਾਈ ਗਾਡ, ਕਿੰਨਾ ਕਿੰਨਾ ਪਿਆਰਾ ਲੱਗ ਰਿਹਾ ਦੁਪੱਟਾ, ਬਹੁਤ ਪਿਆਰਾ, ਬਿਊਟੀਫੁਲ। ਅਤੇ ਪ੍ਰਾਈਸ ਪਿਓਰ ਦਾ ਦੁਪੱਟਾ ਸਿਰਫ 1000 ਰੁਪਈਆ। ਅਗਲਾ ਦੇਖੋ, ਦੇਖਦੇ ਹਾਂ ਜੀ ਆਪਾਂ, ਲਓ ਜੀ
ਇਹ ਹੈ ਜੀ ਅਗਲਾ ਸੂਟ। ਉੱਪਰੋਂ ਤਾਂ ਡਿਜੀਟਲ ਪ੍ਰਿੰਟਿੰਗ ਜੀ ਹੋਈ ਵੀ ਸਾਰੇ 'ਚ ਰੋਜ਼ ਜੇ ਬਣੇ ਹੋਏ ਆ ਸਿੰਗਲ ਥਰੈਡ ਦੇ ਸਿੰਗਲ ਕਲਰ ਲਾਈਨ ਦੇ ਨਾਲ। ਅਤੇ ਆਹ ਤੁਹਾਨੂੰ ਮਿਲ ਰਿਹਾ ਬਲੈਕ ਕਲਰ ਦਾ ਬੋਟਮ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗਾ ਇਹਦੇ ਨਾਲ ਦੁਪੱਟਾ, ਸੇਮ ਹੀ ਉਹੀ ਰੇਡੀਆਂ ਲੈਣਾ ਵਾਲਾ, ਇਹਦੇ ਵਿੱਚ ਵੀ ਕੁਛ ਨਹੀਂ ਗਾ, ਮੈਨੂੰ ਐਂ ਲੱਗ ਰਿਹਾ। ਅਤੇ ਪ੍ਰਾਈਸ ਮਿਲੂਗਾ 1000 ਰੁਪਈਆ। ਮਿੰਟ ਇੱਕ ਲਾਉਣਾ, ਇਹ ਕਲਾਸ ਚੀਜ਼ ਭੇਜਾਂਗੇ ਤੁਹਾਡੇ ਕੋਲ। ਸੋ ਇਹ ਸੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਤੁਹਾਨੂੰ ਸਾਡੀ ਕਲੈਕਸ਼ਨ ਪਸੰਦ ਆਈ ਹੋ। ਲਾਈਕ ਸ਼ੇਅਰ ਅਤੇ ਕਮੈਂਟ ਕਰਦੇ ਰਹਿਣਾ ਉਹ ਬਿਲਕੁਲ ਨਹੀਂ ਭੁੱਲਣੇ। ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵਰਾਇਟੀ ਲੈ ਕੇ ਮਿਲਾਂਗੇ।